कि गुरु नानक साहब जदों बगदाद गए तो एक सैयद मुश्ताक हुसैन हुए उन्होंने पिता भी नाल गए। मैं बाद की गल कर रहा, यह कश्मीर जिहड़ा पाकिस्तान विच है, मीरपुर एक पिंड सी उहदे वसनीक सन, हुण वह पिंड मीरपुर जिहड़ा है वह डैम के पानी विच आ चुका है पाकिस्तान च। ये देश तो वंड तो पहलां दी गल्लां। मुश्ताक हुसैन अपने अब्बा नाल अरब गया ते उहदा बाप चाहुंदा सी चंगा प्रचारक बने इस्लामक इस्लाम दा। मुश्ताक हुसैन कहिंदा मैं उत्थे लाइब्रेरियां जिहड़ियां देखियां अरब विच, इक उहनूं किताब अरबी विच मिली सियातो वा बाबा नानक। उस किताब दा जिहड़ा राइटर है उहदा नाम है ताजदीन, उन्हें किताब लिखी ते वो किताब उदो लिखी जदो गुरु नानक साहब अरब विच गए ते जिथे जिथे गुरु नानक साहब गया वो बंदा नाल नाल गया है। ये याद रखियो, एवें नहीं लिखी उन्हें, उत्थे उत्थे वो नाल गया है। इहदे विच वो लिखदा है कि काजी रुकनदीन गुरु नानक साहब जी दे दर्शन करदा है ते 360 सवाल किए ने काजी रुकनदीन ने गुरु नानक साहब उत्ते। उन्हां प्रश्नों का हजूर ने उत्तर भी दिता। मैं गल संखेप जी करा, उस विच एक घटना लिखदा है, वो ताजदीन लिखदा है ते इस गल नूं मुश्ताक हुसैन जिहड़ा है वह जाके पढ़दा वह किताब साढ़े कोल किवें आउंदी है। वह किताब पढ़दा है, उस किताब विच सियातो वा बाबा नानक उस विचों सारे सफर का जिक्र करता है। अज बाबा जी इत्थे रिखे, वह कहिंदा अरबी विच कीर्तन कीता, अरबी भाषा च शब्द जिहड़े ने, चलो साडे कोल आ तां है, यक अर्ज गुप्तम पेश तो दरगोश कुन करतार, तिलंग राग दा पहला शब्द। वह कहिंदा अद्धी रात तो बाद तारियां दी छां थले, वह हिंदी पीर कहिंदा है, वह कहिंदा वह कीर्तन करदे सन, सरोद वजदी सी, वह गाउंदे सन। वह कहिंदा मैं रोज उन्ने दिन हाजरी भरदा रहा। उस विच वह मुश्ताक हुसैन सब कुछ लिख के लिआउंदा है। उन्हें फिर इन्ना प्रभावित होया बाबा जी दे जीवन तो बाणी तो, उन्हें लाहौर अमृत छकिया, मुश्ताक हुसैन तो वह बनया, उहदा नाम रखिया गया पृथ्वीपाल सिंह। वह अपने आप नूं सैयद पृथ्वीपाल सिंह कहिंदा सी। जदों वह किताब पढ़ के आया उदों मुसलमान सी, इन्ना प्रभावित होया, फिर उन्हें कथा की कानपुर, उन्होंने अपना शरीर छड्डिया। उन्हां दी किताब छपी, मैं उहदे विचों एक साखी सुनाई, वह साखी मेरा ख्याल अज काफ़ी सज्जन सुनाते भी खा। ताजदीन कहिंदा सी रोज जांदे सां ते एक औरत सी जिहदा नाम सी सलीमा, वह रोज कीर्तन सुन जांदी सी। उहदे पति दा नाल उहदे खवान दा जो शोहर दा नाम सी जाजा गुलाम, कहिंदा सी रोज जाने आ, वह थोड़ा जा दूर बैठ जांदी सी बुरका, हनेरे विच वी चेहरा ढकिया हुंदा सी। कहिंदा जदों लो लगदी सी उदों हिंदी पीर चुप कर जांदा सी, इहदा मतलब हजूर कीर्तन बंद कर देंदे सन। कहिंदा एक दिन सलीमा आई है ते हिंदी पीर ने मैनूं आवाज दे के कहा, अरबी च कहा कि सलीमा नूं कहो अपने घर वापस चली जाए। कहिंदा मैं गया जाके क्या सलीमा तैनूं हिंदी पीर कह रहे ने अपने घर वापस चली जा। वह वापिस जान लगी, मन च की आया, अगे वध के हजूर नूं उहने सजदा चा कीता। कहिंदा मैं देख रहा सां कि हिंदी पीर ने गुरु नानक साहिब वल इशारा करके उन्होंने असीस दित्ती, जिवें बच्ची दे सिर ते प्यार देईदा है। कहिंदा वह छू इन्नी गजब दी सी, जदों सलीमा उठी ते उस वक्त बाबा जी ने गल की, सलीमा जो कुछ तेरे अंदर है उन्हों जर लई, बस जर लेंगी ते अल्लाह दे घर तक रसाई है तेरी। हुण असल च उस दे पति दा नाम जाजा गुलाम सी, वह व्यापारी सी, वह व्यापार करन गया। जदों उन्हों घर तोरिया ते वह कहिंदी मैनूं इंज लगदा जिवें मेरा खावंद मेरा पति वापस घर आ गया। उन्हों रस्ते विच किसे ने दस दिता कि तू बार व्यापार पिया करना है,
ਤੇਰੀ ਘਰ ਵੱਲੋਂ ਤੇਰੀ ਬੀਵੀ ਤੇਰੀ ਬੇਗਮ ਹਿੰਦੀ ਪੀਰ ਆਇਆ ਉਹ ਰਾਤ ਨੂੰ ਉੱਠ ਕੇ ਸਰੋਧ ਸੁਣ ਜਾਂਦੀ ਹੈ, ਉਸ ਦਾ ਸੰਗੀਤ ਸੁਣਦੀ ਹੈ। ਜਦੋਂ ਉਹ ਵਾਪਸ ਆ ਰਹੀ ਸੀ ਉਨੀ ਦੇਰ ਨੂੰ ਉਹਦਾ ਪਤੀ ਘਰ ਆ ਚੁੱਕਾ ਸੀ। ਉਹ ਗੁੱਸੇ ਨਾਲ ਲਾਲ ਪੀਲਾ ਘਰ ਵੜੀ, ਉਹਦਾ ਸ਼ੋਹਰ ਕੁਝ ਬੋਲਣ ਲੱਗਿਆ, ਉਸਨੇ ਜ਼ਬਾਨ ਤੋਂ ਕੁਝ ਬੋਲਣਾ ਸੀ ਤੇ ਇੱਕੋ ਦਮ ਸਲੀਮਾ ਕਹਿੰਦੀ ਹੈ, ਰੁਕ ਜਾਓ, ਮੇਰੀ ਗੱਲ ਸੁਣੋ, ਮੈਨੂੰ ਦੱਸੋ ਜਿਹੜਾ ਮਿਸਰ ਵਿੱਚ ਤੁਹਾਡੇ ਤੋਂ ਕਤਲ ਹੋ ਗਿਆ ਸੀ ਉਹਦਾ ਕੀ ਬਣਿਆ ਹੈ। ਉਹ ਬੰਦਾ ਠੰਡਾ ਪੈ ਗਿਆ ਵੀ ਇਹਨੂੰ ਕਿਹਨੇ ਦੱਸ ਦਿੱਤਾ ਮਿਸਰ ਵਿੱਚ ਕਤਲ ਹੋਇਆ। ਉਹ ਕਹਿੰਦਾ ਤੈਨੂੰ ਕਿਹਨੇ ਦੱਸਿਆ? ਕਹਿੰਦੀ ਮੈਂ ਬਾਅਦ ਚ ਗੱਲ ਕਰਾਂਗੀ, ਪਹਿਲਾਂ ਤੁਸੀਂ ਦੱਸੋ ਜਿਹੜੀਆਂ ਮੋਹਰਾਂ ਤੁਸੀਂ ਮੈਨੂੰ ਦੱਸਣ ਤੋਂ ਬਿਨਾਂ ਘਰੋਂ ਲੈ ਗਏ ਸੀ ਉਹਦਾ ਕੀ ਬਣਿਆ। ਉਹ ਬੰਦਾ ਫਿਰ ਠੰਡਾ ਬਿਲਕੁਲ ਹੋ ਗਿਆ, ਇਹਨੂੰ ਕੀ ਪਤਾ। ਉਹਨੇ ਫਿਰ ਦੱਸਿਆ, ਕਹਿੰਦਾ ਸਲੀਮਾ ਮੈਂ ਮਿਸਰ ਚ ਕਿਹਾ ਊਂਠ ਅੰਗੂਰ ਦੇ ਖੇਤ ਚ ਪਿਆ, ਖੇਤਾਂ ਚ ਪਿਆ, ਉੱਥੋਂ ਦੇ ਮਾਲਕ ਨੇ ਮੇਰੇ ਊਠ ਦੇ ਮੱਥੇ ਵਿੱਚ ਪੱਥਰ ਮਾਰਿਆ, ਪੱਥਰ ਇੰਨਾ ਟਿਕਾਣੇ ਤੇ ਲੱਗਾ, ਊਠ ਤੜਫਦਾ ਮਰ ਗਿਆ, ਮੈਨੂੰ ਗੁੱਸਾ ਆਇਆ, ਮੈਂ ਆਪਾ ਖੋ ਗਿਆ, ਮੈਂ ਉਹੀ ਪੱਥਰ ਚੁੱਕ ਕੇ ਉਸ ਬਜ਼ੁਰਗ ਦੇ ਸਿਰ ਚ ਮਾਰਿਆ, ਉਹਦੇ ਸਿਰ ਚ ਟਿਕਾਣੇ ਲੱਗਾ, ਮੌਤ ਉਹਦੀ ਵੀ ਹੋ ਗਈ, ਮੈਂ ਪਕੜਿਆ ਗਿਆ। ਸ਼ਰ੍ਹਾਂ ਦੀ ਅਦਾਲਤ ਵਿੱਚ ਫੈਸਲਾ ਇਹ ਹੋਇਆ, ਖੂਨ ਕਾ ਬਦਲਾ ਖੂਨ, ਸ਼ਰ੍ਹਾਂ ਦੀ ਅਦਾਲਤ ਸੀ। ਕਾਜ਼ੀ ਨੇ ਕਿਹਾ ਜੇ ਬੰਦਾ ਮਾਰਿਆ ਬੰਦੇ ਬਦਲੇ ਬੰਦਾ ਮਾਰਿਆ ਜਾਏ। ਦੂਸਰਾ ਇੱਕ ਹੋਰ ਆਪਸ਼ਨ ਸੀ ਕਿ ਜਾਂ ਇਹਦੇ ਬਦਲੇ ਇੰਨੀਆਂ ਸੋਨੇ ਦੀਆਂ ਮੋਹਰਾਂ ਦਿੱਤੀਆਂ ਜਾਣ। ਕਹਿੰਦਾ ਮੈਂ ਸ਼ਰ੍ਹਾਂ ਦੀ ਅਦਾਲਤ ਵਿੱਚ ਕਿਹਾ ਮੈਂ ਮੋਹਰਾਂ ਭਰ ਸਕਣਾ ਵਾਂ ਜੇ ਇਹ ਪਰਿਵਾਰ ਸਹਿਮਤ ਹੋਵੇ। ਜਿਨ੍ਹਾਂ ਦਾ ਮਰਿਆ ਸੀ ਉਹ ਸਹਿਮਤ ਹੋ ਗਏ ਵੀ ਠੀਕ ਇੰਨੀਆਂ ਮੋਹਰਾਂ ਤੂੰ ਦੇ ਦੇ। ਕਹਿੰਦਾ ਮੈਂ ਕਿਹਾ ਮੈਂ ਪ੍ਰਦੇਸ਼ ਵਿੱਚ ਹਾਂ, ਮੋਹਰਾਂ ਮੇਰੇ ਘਰ ਨੇ। ਕਹਿਣ ਲੱਗੇ ਘਰ ਵਾਪਸ ਚਲਾ ਜਾ ਪਰ ਆਪਣਾ ਕੋਈ ਜਾਮਨ ਦੇ ਜਾ। ਜਾਮਨ ਸ਼ਬਦ ਨੇ ਸਮੇਂ ਨੇ, ਆਪਣਾ ਜਾਮਨ ਦੇ ਜਾ। ਕਹਿੰਦਾ ਮੈਂ ਚਾਰ ਚੁਫੇਰੇ ਨਜ਼ਰ ਦੌੜਾਈ, ਕੋਈ ਜਾਮਨ ਨਹੀਂ ਦਿਸਿਆ, ਕੋਈ ਮੇਰਾ ਜਾਣੂ ਨਹੀਂ। ਕਹਿੰਦਾ ਇੰਨੀ ਦੇਰ ਨੂੰ ਨਸੀਰਾਂ ਇੱਕ ਅਧਖੜ ਉਮਰ ਦਾ ਸੀ, ਨੂਰਾਨੀ ਚਿਹਰਾ ਸੀ, ਮੋਢੇ ਤੇ ਚਾਦਰ ਸੀ, ਪਰਨਾ ਸੀ। ਉਹ ਹੱਥ ਰੱਖ ਕੇ ਮੋਢੇ ਤੇ ਕਹਿੰਦਾ ਜਾ ਮੋਹਰਾਂ ਤੂੰ ਲੈ ਆ, ਮੈਂ ਜਾਮਨ ਤੇਰਾ ਬਣ ਜਾਂਦਾ। ਕਹਿੰਦਾ ਮੈਂ ਬਾਹਰ ਆਇਆ, ਸੱਚ ਇਹ ਵੀ ਮੈਂ ਤੈਨੂੰ ਦੱਸ ਕੇ ਨਹੀਂ ਗਿਆ, ਪਤਾ ਨਹੀਂ ਮੇਰਾ ਅੰਦਰ ਖੁਦ ਬ ਖੁਦ ਟਿਕ ਗਿਆ, ਮੈਂ ਮੋਹਰਾਂ ਲੈ ਗਿਆ ਵਾਪਸ ਗਿਆ। ਅਖੀਰਲੀ ਤਰੀਕ ਸੀ ਤੇ ਉਸ ਵਕਤ ਕਾਜ਼ੀ ਕਹਿ ਰਿਹਾ ਸੀ ਕਚਹਿਰੀ ਵਿੱਚ ਕਿ ਜਾਮਨ ਤੂੰ ਬਣਿਆ, ਉਹ ਬੰਦਾ ਆਖਰੀ ਤਰੀਕ ਨਾ ਆਇਆ, ਇਹ ਸਜ਼ਾ ਤੈਨੂੰ ਮਿਲੇਗੀ। ਕਹਿੰਦਾ ਮੇਰੇ ਕੰਨਾਂ 'ਚ ਆਵਾਜ਼ ਪਈ, ਉਹ ਜਾਮਨ ਕਹਿ ਰਿਹਾ ਸੀ ਜਿਹਦੀ ਮੈਂ ਜਾਮਨੀ ਭਰ ਜਾਂ ਉਹ ਕਦੀ ਬੇਈਮਾਨ ਨਹੀਂ ਹੋ ਸਕਦਾ, ਉਹ ਜ਼ਰੂਰ ਆਏਗਾ। ਕਹਿੰਦਾ ਮੈਂ ਅੰਦਰ ਪ੍ਰਵੇਸ਼ ਕੀਤਾ, ਮੈਨੂੰ ਵੇਖ ਕੇ ਜਾਮਨ ਕਹਿੰਦਾ ਦੇਖੋ ਆ ਗਿਆ ਬੰਦਾ, ਮੈਂ ਮੋਹਰਾਂ ਦਿੱਤੀਆਂ, ਗਿਣਤੀ ਮਿਣਤੀ ਕਰ, ਲਿਖਤ ਪੜ੍ਹ, ਮੁਕੱਦਮਾ ਖਾਰਜ ਹੋਣ ਲੱਗਾ। ਅਤੇ ਮੇਰੇ ਮਨ 'ਚ ਆਇਆ ਬਾਹਰ ਨਿਕਲ ਕੇ ਉਸ ਜਾਮਨ ਦਾ ਸ਼ੁਕਰ ਤਾਂ ਕਰਾਂ ਜਿਹਨੇ ਮੈਨੂੰ ਜਾਣਦਾ ਵੀ ਨਹੀਂ ਏਡੀ ਵੱਡੀ ਗਵਾਹੀ ਮੇਰੀ ਦਿੱਤੀ, ਮੇਰਾ ਜਾਮਨ ਬਣਿਆ। ਕਹਿੰਦਾ ਮੈਂ ਪੁੱਛਿਆ ਉਹਦਾ ਘਰ ਕਿੱਥੇ, ਕਿੱਥੋਂ ਆਇਆ, ਕੌਣ ਹੈ ਉਹ? ਉਹ ਕਹਿਣ ਲੱਗੇ ਉਹ ਤਾਂ ਤੇਰੇ ਨਾਲ ਆਇਆ ਸੀ, ਤੇਰੇ ਨਾਲ ਹੀ ਤੁਰ ਗਿਆ। ਕਹਿੰਦਾ ਮੇਰਾ ਮਨ ਭਰ ਆਇਆ, ਉਹ ਕੌਣ ਸੀ? ਮੈਂ ਇਹ ਸਾਹ ਕੀ ਸੁਣਾ ਰਿਹਾ ਸਾਂ, ਇੰਗਲੈਂਡ, ਧਿਆਨ ਰੱਖਿਓ, ਮੈਂ ਸੁਣਾਈ ਸੈਯਦ ਪ੍ਰਿਥੀਪਾਲ ਸਿੰਘ ਦੇ ਬੇਸ 'ਤੇ ਵੀ ਉਹਨਾਂ ਇਹ ਕਿਹਾ। ਹੁਣ ਹੋਇਆ ਕੀ? ਕਹਿੰਦਾ ਸਲੀਮਾ ਚਿਹਰਾ ਮੈਨੂੰ ਆਈ ਤਿਕਰਾਂ ਚੇਤੇ ਵੇ, ਪਰ ਉਹ ਕਿੱਥੇ ਗਿਆ ਮੈਨੂੰ ਨਹੀਂ ਪਤਾ, ਉਹਨੇ ਮੈਨੂੰ ਬਚਾਇਆ। ਸਲੀਮਾ ਚੁੱਪ ਕਰ ਗਈ, ਉਹਦੇ ਚਿਹਰੇ 'ਤੇ ਨੂਰ ਸੀ ਪਰ ਅੱਖਾਂ 'ਚ ਪਾਣੀ ਸੀ। ਉਹ 'ਤੇ ਅੱਥਰੂ ਡਿੱਗ ਕੇ ਕਹਿੰਦਾ ਜਾ ਜਾ ਗੁਲਾਮ, ਸਲੀਮਾ ਤੂੰ ਰੋਈ ਕਿਉਂ? ਕਹਿੰਦੀ ਮੈਂ ਤੈਨੂੰ ਤੁਹਾਨੂੰ ਸੱਚ ਦੱਸਾਂ, ਲੋਕਾਂ ਨੇ ਜਿਹਦੇ ਬਾਰੇ ਨਿੰਦਿਆ ਕੀਤੀ ਉਹ ਹਿੰਦੀ ਪੀਰ ਹੈ, ਮੈਂ ਰੋਜ਼ ਜਾਂਦੀ ਹਾਂ, ਉਹਦੇ ਕੋਲੋਂ ਅੱਬਾ ਵਾਲਾ ਪਿਆਰ ਮਿਲਦਾ, ਖੁਦਾ ਦੀ ਝਲਕ ਪੈਂਦੀ ਹੈ। ਉਹ ਬੰਦਾ ਟਿਕ ਗਿਆ, ਕਿਉਂਕਿ ਯਾਦ ਰੱਖਿਓ ਹੁਣ ਇਕੱਲੇ ਪਤਨੀ ਦੇ ਸ਼ਬਦ ਨਹੀਂ,
ਉਹਦੇ ਸਰੀਰ ਦਾ ਔਰਾ ਹੈ, ਇਹ ਬਣ ਲੱਗਾ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇੰਨਾ ਅਸਰ ਰਾਤ ਬਤੀਤ ਹੋਈ, ਅੰਮ੍ਰਿਤ ਵੇਲੇ ਜਦੋਂ ਜਾਂਦੀ ਉੱਠੀ, ਕਹਿੰਦੀ ਇੱਕ ਮੇਰੀ ਗੱਲ ਮੰਨੋਗੇ, ਮੇਰੇ ਨਾਲ ਚੱਲੋਗੇ? ਤਾਜ਼ਦੀਨ ਕਹਿੰਦਾ ਹੈ, ਲਖਾਰੀ ਕਹਿ ਰਿਹਾ ਕਿ ਸਲੀਮਾ ਆਪਣੇ ਪਤੀ ਜਾਜਾ ਗੁਲਾਮ ਨੂੰ ਲੈ ਕੇ ਆ ਗਈ। ਕੋਈ ਚਾਨਣ ਨਹੀਂ ਸੀ ਇੰਨਾ, ਥੋੜੇ ਥੋੜੇ ਹਨੇਰ ਤਾਰੇ ਟਿਮਟਮਾਉਂਦੇ ਸਨ। ਕਹਿੰਦਾ ਸਾਰੇ ਬੈਠੇ ਆ, ਰੇਤ ਦੀ ਟਿੱਬਾ ਹੈ, ਹਿੰਦੀ ਪੀਰ ਗਾਉਣਾ ਸ਼ੁਰੂ ਕੀਤਾ, ਦੂਜੇ ਪਾਸੇ ਲੋ ਲੱਗੀ। ਜਦੋਂ ਲੋ ਲੱਗੀ, ਕੀਰਤਨ ਬੰਦ ਹੋਇਆ ਤੇ ਜਾਜਾ ਗੁਲਾਮ ਪਤਾ ਨਹੀਂ ਕੀ ਹੋਇਆ, ਇੱਕੋ ਦਮ ਹਜ਼ੂਰ ਦਾ ਸਵਰੂਪ ਦੇਖ ਕੇ ਉੱਚੀ ਆਵਾਜ਼ ਵਿੱਚ ਬੋਲ ਕੇ ਕਹਿੰਦਾ, ਸਲੀਮਾ ਇਹ ਉਹੀ ਜਾਮਨ ਹੈ ਜਿਹੜਾ ਮੈਨੂੰ ਬਚਾ ਕੇ ਲਿਆਇਆ ਹੈ, ਇਹ ਉਹੀ ਹੈ ਜਿਹੜਾ ਮੈਨੂੰ ਬਚਾ ਕੇ ਲਿਆਇਆ। ਅੱਗੇ ਵੱਧ ਕੇ ਉਹਨੇ ਸਜਦਾ ਕੀਤਾ, ਹਜ਼ੂਰ ਨੇ ਜੀ ਦਾਨ ਦਿੱਤਾ। ਮੈਂ ਇਹ ਸਾਖੀ ਸੁਣਾ ਦਿੱਤੀ, ਸਾਖੀ ਤੋਂ ਬਾਅਦ ਮੈਂ ਕਈ ਵਾਰੀ ਇਹ ਘਟਨਾ ਸਾਂਝੀ ਕੀਤੀ, ਮੈਨੂੰ ਫੋਨ ਆ ਗਿਆ ਵੀ ਭਾਈ ਸਾਹਿਬ ਤੁਸੀਂ ਜਿਹੜੀ ਇਹ ਸਾਖੀ ਸੁਣਾਈ, ਕੀ ਇਹ ਸੱਚ ਐਸਾ ਵਾਪਰਿਆ? ਆਵਾਜ਼ ਬੜੀ ਮਿੱਠੀ ਸੀ। ਮੈਂ ਕਿਹਾ ਜੀ ਮੈਨੂੰ ਗੁਰੂ ਸਾਹਿਬ ਤੇ ਭਰੋਸਾ ਹੈ ਕਿ ਜਿਹਨੇ ਲਿਖਿਆ ਗੁਰਬਾਣੀ ਮੁਤਾਬਕ ਬਿਲਕੁਲ ਵਾਪਰਦਾ ਹੈ। ਗੁਰੂ ਨਾਨਕ ਸਾਹਿਬ ਰੱਬ ਦੀ ਦਰਗਾਹ ਦਾ ਵਕੀਲ ਹੈ, ਹਰ ਦਰਗਾਹ ਕਾ ਬਸੀਠ ਹੈ। ਜੋ ਲਿਖ ਕੇ ਲਿਆਏ ਹੋਣਗੇ ਸੈਯਦ ਪ੍ਰਿਥੀਪਾਲ ਸਿੰਘ ਮੁਸ਼ਤਾਕ ਹੁਸੈਨ, ਉਹ ਠੀਕ ਹੋਵੇਗਾ, ਉਹ ਠੀਕ ਹੈ। ਉਸ ਬੈਰਾਗ ਭਰੀ ਆਵਾਜ਼ ਨੇ ਕਿਹਾ, ਮੈਂ ਸੈਯਦ ਪ੍ਰਿਥੀਪਾਲ ਸਿੰਘ ਦਾ ਬੇਟਾ ਹਾਂ, ਮੇਰੇ ਕੋਲ ਉਹ ਕਿਤਾਬ ਹੈ ਜੋ ਪਿਤਾ ਜੀ ਉਤਾਰਾ ਕਰਕੇ ਲਿਆਏ ਨੇ। ਉਹ ਖੇਜ ਰਹਿੰਦੇ ਨੇ। ਮੈਂ ਫਿਰ ਉਹਨਾਂ ਦੇ ਘਰ ਗਿਆ, ਮੈਂ ਸੈਯਦ ਪ੍ਰਿਥੀਪਾਲ ਸਿੰਘ ਜੀ ਦੀ ਉਹ ਜਿਹੜੀ ਲਿਖਤ ਸੀ ਉਹਦੇ ਦਰਸ਼ਨ ਵੀ ਕੀਤੇ। ਮੈਂ ਸਿਰਫ ਇੱਕੋ ਬੇਨਤੀ ਕਰਾਂਗਾ, ਗੁਰੂ ਨਾਨਕ ਸਾਹਿਬ ਦੇ ਸਿੱਖੋ, ਸੱਚ ਇਹ ਵੇ ਕਿ ਗੁਰੂ ਨਾਨਕ ਸਾਹਿਬ ਕਰੋੜਾਂ ਬ੍ਰਹਿਮੰਡਾਂ ਦਾ ਮੁਰਸ਼ਦ ਹੈ, ਸਭ ਕੁਝ ਸਿਰਜਣਹਾਰ ਹੈ ਉਹ।